ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਕ ਸੀ ਲੱਖੇ ਨਾਂ ਦਾ ਲੜਕਾ ਜੋ ਥੋੜਾ ਗਰੀਬ ਘਰਾਣੇ ਵਿੱਚੋਂ ਸੀ। ਬਾਪੂ ਦੀ ਥੋੜੀ ਜਿਹੀ ਜ਼ਮੀਨ ਸੀ ਜਿਸ ਵਿੱਚ ਬਾਪੂ ਭਾਰੀ ਮੁਸ਼ੱਕਤ ਕਰਦਾ ਸੀ, ਪਰ ਫਿਰ ਵੀ ਮਸਾਂ ਹੀ ਗੁਜ਼ਾਰਾ ਹੁੰਦਾ ਸੀ। ਵੱਡੀ ਭੈਣ ਦੇ ਵਿਆਹ ਲਈ ਕਰਜ਼ਾ ਚੁੱਕਣਾ ਪੈ ਗਿਆ ਸੀ, ਜਿਸ ਕਾਰਨ ਹੱਥ ਬਹੁਤ ਤੰਗ ਹੋ ਗਿਆ ਸੀ। ਹਲੇ 2 ਛੋਟੀਆਂ ਭੈਣਾਂ ਰਹਿੰਦੀਆਂ ਸਨ ਵਿਆਹੁਣ ਵਾਲੀਆਂ। ਭੈਣਾਂ ਦੇ ਪੜ੍ਹਾਈ ਦੇ ਖਰਚੇ ਵੀ ਪੂਰੇ ਨਹੀਂ ਸਨ ਹੁੰਦੇ। ਲੱਖੇ ਨੇ ਸੁਣਿਆ ਸੀ ਕਿ ਕੈਨੇਡਾ ਜਾ ਕੇ ਗਰੀਬੀ ਧੋਤੀ ਜਾਂਦੀ ਹੈ ਅਤੇ ਬੰਦਾ ਧਨਵੰਤ ਬਣ ਜਾਂਦਾ ਹੈ। ਇਸ ਲਈ ਉਸ ਨੂੰ ਕੈਨੇਡਾ ਜਾਣ ਦਾ ਬਹੁਤ ਸ਼ੌਂਕ ਸੀ। ਰੋਜ਼ ਹੀ ਕੈਨੇਡਾ ਜਾਣ ਦੇ ਸੁਪਨੇ ਲਿਆ ਕਰੇ, ਪਰ ਘਰ ਦਾ ਹਾਲ ਦੇਖ ਕੇ ਉਸ ਨੂੰ ਸਮਝ ਨਹੀਂ ਸੀ ਆਉਂਦੀ ਕਿ ਉਹ ਕੈਨੇਡਾ ਕਿਵੇਂ ਜਾਵੇ। ਕੈਨੇਡਾ ਜਾਣ ਲਈ ਕਈ ਲੱਖ ਰੁਪਏ ਚਾਹੀਦੇ ਸਨ, ਜੋ ਕਿ ਉਹਨਾਂ ਪਾਸ ਨਹੀਂ ਸਨ। ਇੱਕ ਤਰੀਕਾ ਸੀ ਕਿ ਜ਼ਮੀਨ ਵੇਚ ਕੇ ਜਾਂ ਗਹਿਣੇ ਪਾ ਕੇ ਪੈਸਾ ਉਧਾਰ ਲਿਆ ਜਾਵੇ ਅਤੇ ਕੈਨੇਡਾ ਜਾ ਕੇ ਖੂਬ ਪੈਸਾ ਬਣਾ ਕੇ ਇੱਕ ਕਰਜ਼ਾ ਲਾ ਦਿੱਤਾ ਜਾਵੇ। ਉਸਨੇ ਡਰਦੇ ਡਰਦੇ ਨੇ ਬੇਬੇ ਬਾਪੂ ਨਾਲ ਗੱਲ ਕੀਤੀ ਕਿ ਜੇ ਕਿਤੇ ਉਹ ਕੈਨੇਡਾ ਚਲਿਆ ਜਾਵੇ ਤਾਂ ਉਹ ਇੰਨਾ ਧਨ ਕਮਾਵੇਗਾ ਕਿ ਕਰਜ਼ਾ ਵੀ ਲਾਹ ਦੇਵੇਗਾ ਅਤੇ ਛੋਟੀਆਂ ਭੈਣਾਂ ਦਾ ਵਿਆਹ ਬਹੁਤ ਧੂਮਧਾਮ ਨਾਲ ਕਰੇਗਾ। ਪਰ ਘਰ ਦੇ ਭੋਲੇ ਭਾਲੇ ਸਨ ਅਤੇ ਉਹ ਕਿਸੇ ਤਰ੍ਹਾਂ ਗਰੀਬੀ ਦੇ ਜਾਲ ਵਿੱਚੋਂ ਨਿਕਲਣਾ ਚਾਹੁੰਦੇ ਸਨ, ਪਰ ਜ਼ਮੀਨ ਗਹਿਣੇ ਪਾਉਣ ਤੋਂ ਡਰਦੇ ਸੀ, ਕਿਉਂਕਿ ਇਹ ਥੋੜੀ ਜਿਹੀ ਜ਼ਮੀਨ ਹੀ ਉਹਨਾਂ ਦੇ ਰੋਜ਼ਗਾਰ ਦਾ ਜ਼ਰੀਆ ਸੀ। ਲੱਖੇ ਨੇ ਬੜੇ ਵਿਸ਼ਵਾਸ ਨਾਲ ਕਿਹਾ ਕਿ ਬਾਪੂ ਫਿਕਰ ਨਾ ਕਰ, ਮੈਂ ਇੱਕ ਵਾਰ ਕੈਨੇਡਾ ਚਲਾ ਜਾਵਾਂ, ਮੈਂ ਆਪਣੇ ਖਾਨਦਾਨ ਦੀ ਸਾਰੀ ਗਰੀਬੀ ਧੋ ਦੂੰਗਾ। ਮੁੱਕਦੀ ਗੱਲ ਬੇਬੇ ਬਾਪੂ ਮੰਨ ਗਏ ਅਤੇ ਲੱਖਾ ਬਾਪੂ ਦੀ ਜ਼ਮੀਨ ਗਹਿਣੇ ਪਾ ਕੇ ਕੈਨੇਡਾ ਪਹੁੰਚ ਗਿਆ। ਜਦੋਂ ਲੱਖਾ ਕੈਨੇਡਾ ਆਇਆ ਤਾਂ ਉਹ ਇੱਥੋਂ ਦੀ ਚੱਕਾਚੌਂਧ ਦੇਖ ਕੇ ਬੌਂਦਲ ਗਿਆ। ਉਹ ਕੰਮੇ ਤਾਂ ਆਉਂਦਾ ਹੀ ਲੱਗ ਗਿਆ ਸੀ, ਪਰ ਜੋ ਵੀ ਪੈਸਾ ਉਹ ਬਣਾਇਆ ਕਰੇ ਇਆਸ਼ੀ ਵਿੱਚ ਉਡਾ ਦਿਆ ਕਰੇ। ਉਸ ਨੂੰ ਸੰਗਤ ਗਲਤ ਮਿਲ ਗਈ ਸੀ। ਨਾਲ ਦੇ ਮੁੰਡੇ ਸਾਰੇ ਖਾਣ ਪੀਣ ਵਾਲੇ ਅਤੇ ਕੁੜੀਆਂ ਦੇ ਚੱਕਰਾਂ ਵਾਲੇ ਸਨ। ਛੇਤੀ ਹੀ ਲੱਖੇ ਦਾ ਵੀ ਕਿਸੇ ਕੁੜੀ ਨਾਲ ਚੱਕਰ ਚੱਲ ਪਿਆ। ਜੋ ਵੀ ਪੈਸਾ ਉਹ ਕਮਾਇਆ ਕਰੇ ਸੋ ਉਸ ਕੁੜੀ 'ਤੇ ਖਰਚ ਕਰ ਦਿਆ ਕਰੇ। ਦੋਸਤਾਂ ਨਾਲ ਇਆਸ਼ੀ ਕਰਦਾ ਹੋਇਆ ਅਤੇ ਕੁੜੀ ਦੇ ਅਖੌਤੀ ਪਿਆਰ ਦੇ ਵਿੱਚ ਉਹ ਭੁੱਲ ਹੀ ਗਿਆ ਕਿ ਉਹ ਕੈਨੇਡਾ ਕੀ ਕਰਨ ਆਇਆ ਸੀ। ਉਹ ਭੁੱਲ ਗਿਆ ਕਿ ਉਸਦੇ ਬੇਬੇ ਬਾਪੂ ਅਤੇ ਭੈਣਾਂ ਉਸ 'ਤੇ ਡਿਪੈਂਡ ਕਰਦੀਆਂ ਹਨ। ਬਾਪੂ ਨੇ ਬੜੇ ਫੋਨ ਕੀਤੇ, ਪਰ ਉਹ ਇਆਸ਼ੀ ਵਿੱਚ ਹੀ ਖੁੱਭਿਆ ਰਿਹਾ। ਬਾਪੂ ਕੋਲ ਜਿਹੜੀ ਜ਼ਮੀਨ ਸੀ ਉਹ ਤਾਂ ਗਹਿਣੇ ਪੈ ਚੁੱਕੀ ਸੀ, ਸੋ ਉਹ ਹੁਣ ਦਿਹਾੜੀਆਂ ਲਾਉਣ ਲੱਗ ਪਿਆ। ਭੈਣਾਂ ਦੀ ਪੜ੍ਹਾਈ ਵਿੱਚ ਹੀ ਰੁਕ ਗਈ, ਕਿਉਂਕਿ ਫੀਸਾਂ ਦੇਣ ਜੋਗੇ ਪੈਸੇ ਨਹੀਂ ਸਨ। ਪਰਿਵਾਰ ਬਹੁਤ ਹੀ ਦੁਖੀ ਸੀ, ਪਰ ਲੱਖਾ ਮਸਤੀ ਵਿੱਚ ਮਸਤ ਰਿਹਾ, ਸਭ ਕੁਝ ਭੁੱਲ ਗਿਆ ਸੀ। ਕੁਝ ਸਮੇਂ ਬਾਅਦ ਲੱਖੇ ਦੇ ਪਿੰਡ ਦਾ ਇੱਕ ਹੋਰ ਲੜਕਾ ਕੈਨੇਡਾ ਗਿਆ। ਇਹ ਪੱਕਾ ਗੁਰਸਿੱਖ ਸੀ। ਇਸਨੇ ਆ ਕੇ ਲੱਖੇ ਨੂੰ ਸਾਰੀ ਅਸਲੀਅਤ ਦੱਸੀ ਕਿ ਕਿਵੇਂ ਉਸ ਦਾ ਪਰਿਵਾਰ ਪਿੱਛੇ ਰੁਲ ਗਿਆ ਹੈ। ਉਸ ਦਾ ਬਾਪੂ ਮਜ਼ਦੂਰਾਂ ਵਾਂਗ ਹੁਣ ਦਿਹਾੜੀਆਂ ਲਾਉਂਦਾ ਹੈ। ਭੈਣਾਂ ਘਰੇ ਬੈਠ ਗਈਆਂ ਹਨ ਅਤੇ ਆਪਣੇ ਭਵਿੱਖ ਬਾਰੇ ਬਹੁਤ ਫਿਕਰਮੰਦ ਹਨ। ਬੇਬੇ ਦਾ ਤਾਂ ਬਹੁਤ ਹੀ ਬੁਰਾ ਹਾਲ ਹੈ, ਕਿਉਂਕਿ ਇੱਕ ਪਾਸੇ ਤਾਂ ਉਸ ਨੂੰ ਆਪਣੀ ਕੁੜੀਆਂ ਦੇ ਭਵਿੱਖ ਦਾ ਫਿਕਰ ਹੈ ਅਤੇ ਦੂਜੇ ਪਾਸੇ ਪਰਦੇਸ ਗਏ ਪੁੱਤ ਦਾ। ਗੁਰਸਿੱਖ ਨੇ ਲੱਖੇ ਨੂੰ ਬਹੁਤ ਲਾਹਣਤਾਂ ਪਾਈਆਂ ਅਤੇ ਤਾੜਨਾ ਕਰਕੇ ਕਿਹਾ ਕਿ ਉਹ ਬੰਦਾ ਬਣ ਜਾਵੇ। ਲੱਖੇ ਨੂੰ ਸਮਝ ਆ ਗਈ ਅਤੇ ਉਹ ਬਹੁਤ ਪਛਤਾਇਆ ਕਿ ਉਹ ਕੀ ਕਰ ਬੈਠਾ ਹੈ। ਇੱਧਰ ਲੱਖੇ ਦਾ ਵਰਕ ਪਰਮਿਟ ਮੁੱਕਣ ਵਾਲਾ ਸੀ, ਪਰ ਉਸਨੇ ਤਾਂ ਕੁਝ ਵੀ ਬੱਚਤ ਨਹੀਂ ਸੀ ਕੀਤੀ। ਉਸਨੇ ਗੁਰਸਿੱਖ ਵੀਰ ਅੱਗੇ ਬੇਨਤੀ ਕੀਤੀ ਕਿ ਉਸ ਦਾ ਮਾਰਗਦਰਸ਼ਨ ਕਰੇ ਕਿ ਉਹ ਕਿਵੇਂ ਮਾੜੀ ਸਥਿਤੀ ਵਿੱਚੋਂ ਨਿਕਲੇ। ਗੁਰਸਿੱਖ ਨੇ ਉਸ ਦੀ ਸਾਰੀ ਕਹਾਣੀ ਸੁਣ ਕੇ ਕਿਹਾ ਕਿ ਸਭ ਤੋਂ ਪਹਿਲਾਂ ਤਾਂ ਉਸ ਕੁੜੀ ਦਾ ਖਹਿੜਾ ਛੱਡ ਅਤੇ ਮਾੜੀ ਸੰਗਤ ਛੱਡ ਕੇ ਉਸ ਨਾਲ ਰਹਿਣ ਲੱਗ ਪਵੇ। ਲੱਖਾ ਮੰਨ ਗਿਆ ਅਤੇ ਖੂਬ ਮਿਹਨਤ ਮੁਸ਼ੱਕਤ ਕਰਨ ਲੱਗ ਪਿਆ। ਥੋੜ੍ਹੇ ਪੈਸੇ ਤਾਂ ਉਸਨੇ ਉਸੇ ਵੇਲੇ ਹੀ ਬੈਂਕ ਤੋਂ ਲੈ ਕੇ ਇੰਡੀਆ ਭੇਜ ਦਿੱਤੇ ਅਤੇ ਭੱਜ ਦੌੜ ਕਰਕੇ ਆਪਣਾ ਵਰਕ ਪਰਮਿਟ ਵੀ ਵਧਾ ਲਿਆ। ਜਦੋਂ ਤੱਕ ਉਸ ਦਾ ਵਰਕ ਪਰਮਿਟ ਮੁੱਕਿਆ, ਉਸਨੇ ਇੰਨਾ ਕੁ ਧਨ ਬਣਾ ਲਿਆ ਸੀ ਕਿ ਗਹਿਣੇ ਪਈ ਜ਼ਮੀਨ ਛਡਾ ਲਈ, ਭੈਣਾਂ ਦੇ ਵਿਆਹ ਜੋਗੇ ਪੈਸੇ ਬਣਾ ਲਏ ਅਤੇ ਆਪਣੇ ਵਾਸਤੇ ਵੀ ਖੁੱਲ੍ਹਾ ਧਨ ਬਣਾ ਲਿਆ। ਜਦੋਂ ਪਿੰਡ ਮੁੜਿਆ ਤਾਂ ਬੇਬੇ ਬਾਪੂ ਨੇ ਗਾਲਾ ਲਾਇਆ ਅਤੇ ਸਾਰੇ ਪਿੰਡ ਨੇ ਉਸ ਦੀ ਬਹੁਤ ਇੱਜ਼ਤ ਕੀਤੀ। ਇਹ ਤਾਂ ਸ਼ੁਕਰ ਹੈ ਕਿ ਲੱਖੇ ਨੂੰ ਇੱਕ ਚੰਗੇ ਗੁਰਸਿੱਖ ਦਾ ਸਾਥ ਮਿਲ ਗਿਆ, ਜਿਸ ਸਦਕਾ ਉਸ ਦਾ ਜੀਵਨ ਬਦਲ ਗਿਆ। ਪਰ ਅਸੀਂ ਤੁਹਾਨੂੰ ਪੁੱਛਦੇ ਹਾਂ ਕਿ ਆਪਣੇ ਦਿਲ 'ਤੇ ਹੱਥ ਰੱਖ ਕੇ ਦੱਸੋ ਕਿ ਜੋ ਕੁਝ ਲੱਖਾ ਗੁਰਸਿੱਖ ਨੂੰ ਮਿਲਣ ਤੋਂ ਪਹਿਲਾਂ ਕਰ ਰਿਹਾ ਸੀ ਉਹ ਸਹੀ ਸੀ ਕਿ ਗਲਤ? ਜੇ ਗਲਤ ਸੀ ਤਾਂ ਇਹ ਵਿਚਾਰ ਕਰੋ ਕਿ ਜੋ ਤੁਸੀਂ ਕਰ ਰਹੇ ਹੋ ਉਹ ਸਹੀ ਹੈ ਕਿ ਗਲਤ। ਤੁਸੀਂ ਪੁੱਛੋਗੇ ਕਿ ਤੁਸੀਂ ਕੀ ਗਲਤ ਕਰ ਰਹੇ ਹੋ, ਤਾਂ ਸੁਣੋ। ਭਈ ਪ੍ਰਾਪਤ ਮਾਨੁਖ ਦੇਹਰੀਆ, ਗੋਬਿੰਦ ਮਿਲਣ ਕੀਏ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਗੁਰੂ ਜੀ ਫਰਮਾ ਰਹੇ ਹਨ ਕਿ ਇਹ ਮਨੁੱਖਾ ਦੇਹੀ ਇਸ ਕਰਕੇ ਮਿਲੀ ਹੈ ਕਿ ਹੁਣ ਤੇਰੀ ਗੋਬਿੰਦ ਅਕਾਲ ਪੁਰਖ ਨੂੰ ਮਿਲਣ ਦੀ ਵਾਰੀ ਹੈ। ਇਸ ਕਰਕੇ ਹੋਰ ਬੇਕਾਰ ਕਾਜ ਤੇਰੇ ਕਿਤੇ ਕੰਮ ਨਹੀਂ ਆਉਣੇ। ਤੂੰ ਸਾਧ ਸੰਗਤ ਨੂੰ ਮਿਲ ਕੇ ਨਾਮ ਜਪ। ਪ੍ਰਾਣੀ ਤੂੰ ਆਇਆ ਲਾਹਾ ਲੈਣ,
ਲੱਗਾ ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਰਹਿਣ। ਹੇ ਪ੍ਰਾਣੀ, ਤੂੰ ਲਾਹਾ ਲੈਣ ਆਇਆ ਹੈ, ਕਿਸ ਗਲਤ ਕੰਮ ਵਿੱਚ ਲੱਗ ਗਿਆ ਹੈ? ਸਾਰੀ ਰਹਿਣ ਭਾਵ ਜ਼ਿੰਦਗੀ ਮੁੱਕਦੀ ਜਾ ਰਹੀ ਹੈ ਇਸ ਕੁਫੱਕੜੇ ਦੇ ਵਿੱਚ। ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲੱਗੇ ਹਨ ਲਾਲਚ, ਬਿਰਥਾ ਜਨਮ ਪ੍ਰਾਣੀ। ਗੁਰੂ ਜੀ ਫਰਮਾ ਰਹੇ ਹਨ ਕਿ ਤੂੰ ਗੁਰਬਾਣੀ ਸੁਣਨ ਅਤੇ ਪੜ੍ਹਨ ਲਈ ਆਇਆ ਹੈ ਇਸ ਦੁਨੀਆ ਵਿੱਚ, ਪਰ ਤੂੰ ਨਾਮ ਭੁੱਲ ਕੇ ਹੋਰ ਲਾਲਚਾਂ ਵਿੱਚ ਲੱਗਿਆ ਹੋਇਆ ਹੈ ਅਤੇ ਇਸ ਤਰ੍ਹਾਂ ਸਾਰਾ ਜਨਮ ਹੀ ਵਿਰਥਾ ਗਵਾ ਰਿਹਾ ਹੈ। ਲੱਖੇ ਵਾਲੀ ਕਹਾਣੀ ਵਿੱਚ ਲੱਖਾ ਕੌਣ ਹੈ? ਇਹ ਅਸਲ ਵਿੱਚ ਜੀਵ ਹੈ ਜੋ ਕੈਨੇਡਾ ਰੂਪੀ ਸੰਸਾਰ ਵਿੱਚ ਨਾਮ ਰੂਪੀ ਧਨ ਕਮਾਉਣ ਆਇਆ ਸੀ, ਤਾਂ ਕਿ ਉਸ ਨੂੰ ਦਰਗਾਹ ਵਿੱਚ ਚੰਗੀ ਅਤੇ ਮੁਸ਼ਤਕਿਲ ਜਗ੍ਹਾ ਮਿਲ ਸਕੇ। ਜੋ ਲੱਖੇ ਨੂੰ ਕੁੜੀ ਮਿਲੀ ਸੀ ਜਿਸ 'ਤੇ ਉਹ ਸਾਰਾ ਕਮਾਇਆ ਹੋਇਆ ਧਨ ਖਰਚ ਰਿਹਾ ਸੀ, ਅਸਲ ਵਿੱਚ ਮਾਇਆ ਹੈ, ਅਤੇ ਜੋ ਦੋਸਤ ਮਿੱਤਰ ਉਸ ਨੂੰ ਗਲਤ ਪਾਸੇ ਲਾ ਰਹੇ ਸਨ, ਉਹ ਅਸਲ ਵਿੱਚ ਕਾਮ ਕ੍ਰੋਧ ਆਦਿ ਵਿਕਾਰ ਅਤੇ ਆਲਸ ਨਿੰਦਿਆ ਆਦਿ ਔਗਣ ਹਨ, ਜੋ ਜੀਵ ਨੂੰ ਸਿੱਧਾ ਕੰਮ ਨਹੀਂ ਕਰਨ ਦਿੰਦੇ। ਜੋ ਲੱਖੇ ਦਾ ਪੇਂਡੂ ਸੀ ਜਿਸ ਨੇ ਕੈਨੇਡਾ ਜਾ ਕੇ ਲੱਖੇ ਨੂੰ ਸਾਵਧਾਨ ਕੀਤਾ ਸੀ, ਉਹ ਸਾਧ ਸੰਗਤ ਹੈ। ਸਾਧ ਸੰਗਤ ਵਿੱਚ ਜਾ ਕੇ ਜੀਵ ਨੂੰ ਪਤਾ ਲੱਗਦਾ ਹੈ ਕਿ ਜੀਵ ਇੱਥੇ ਸੰਸਾਰ ਵਿੱਚ ਕੀ ਕਰਨ ਆਇਆ ਹੈ, ਪਰ ਜੀਵ ਨੂੰ ਚਾਹੀਦਾ ਹੈ ਕਿ ਉਹ ਸੰਗਤ ਵਿੱਚ ਜਾ ਕੇ ਗੁਰਬਾਣੀ ਦੀ ਗੱਲ ਸੁਣੇ ਅਤੇ ਮੰਨੇ, ਨਹੀਂ ਤਾਂ ਉਹ ਸੰਸਾਰ ਵਿੱਚ ਅਤੇ ਮਾਇਆ ਵਿੱਚ ਉਲਝਿਆ ਹੀ ਰਹੇਗਾ। ਇੱਥੋਂ ਸੰਸਾਰ ਵਿੱਚੋਂ ਖਾਲੀ ਹੱਥ ਜਾ ਕੇ ਅੱਗੇ ਜਮਾਂ ਦੇ ਧੱਕੇ ਧੂਸੇ ਖਾਵੇਗਾ ਅਤੇ ਖੁਆਰ ਹੋਵੇਗਾ। ਹੋਰ ਵੀ ਬਹੁਤ ਗੁਰਬਾਣੀ ਦੇ ਫਰਮਾਨ ਹਨ ਜੋ ਦੱਸਦੇ ਹਨ ਕਿ ਇਸ ਦੁਨੀਆ ਵਿੱਚ ਸਾਡਾ ਆਉਣ ਦਾ ਮਕਸਦ ਨਾਮ ਜਪ ਕੇ, ਗੁਰਬਾਣੀ ਪੜ੍ਹ ਕੇ, ਕੀਰਤਨ ਕਰਕੇ, ਗੁਰਬਾਣੀ ਵਿਚਾਰ ਕੇ ਆਪਣਾ ਜਨਮ ਸਫਲ ਕਰਨਾ ਹੈ। ਜੀਵ ਦਾ ਦੁਨੀਆ ਵਿੱਚ ਆਉਣ ਦਾ ਮਕਸਦ ਨਾ ਮਹਿਲ ਮਾੜੀਆਂ ਬਣਾਉਣਾ ਹੈ, ਨਾ 7 ਪੀੜ੍ਹੀਆਂ ਜੋਗਾ ਧਨ ਇਕੱਠਾ ਕਰਨਾ ਹੈ, ਨਾ ਵੱਡੇ ਅਹੁਦੇ ਹਾਸਲ ਕਰਨਾ ਹੈ, ਨਾ ਮਨਿਸਟਰ ਬਣਨਾ ਹੈ, ਨਾ ਬਿਰਲਾ ਟਾਟਾ ਜਾਂ ਅੰਬਾਨੀ ਬਣਨਾ ਹੈ, ਨਾ ਅਫਸਰ ਬਣਨਾ ਹੈ, ਨਾ ਐਕਟਰ ਜਾਂ ਹੀਰੋ ਬਣਨਾ ਹੈ, ਨਾ ਬਦਮਾਸ਼ ਬਣਨਾ ਹੈ, ਨਾ ਕਾਮ ਅਧੀਨ ਕੁੜੀਆਂ ਨੂੰ ਆਪਣੀ ਹਫਜ਼ ਦਾ ਸ਼ਿਕਾਰ ਬਣਾਉਣਾ ਹੈ, ਨਾ ਹੀ ਹੋਰ ਇੱਦਾਂ ਦੇ ਸੰਸਾਰੀ ਕੰਮ ਕਰਨਾ ਹੈ। ਅਸੀਂ ਤਾਂ ਗੁਰਸਿੱਖ ਬਣ ਕੇ ਪ੍ਰੀਤਮ ਪਿਆਰੇ ਅਕਾਲ ਪੁਰਖ ਦੀ ਪ੍ਰਾਪਤੀ ਲਈ ਇਹ ਜਨਮ ਲਿਆ ਹੈ, ਪਰ ਅਫਸੋਸ ਕਿ ਅਸੀਂ ਹੁਣ ਤੱਕ ਹੋਰ ਸਾਰਾ ਕੁਝ ਬਣਨ ਲਈ ਤਾਂ ਕਮਰ ਕਸੇ ਕੀਤੇ ਹੋਏ ਹਨ, ਪਰ ਗੁਰਸਿੱਖ ਬਣਨ ਦੀ ਸਾਡੀ ਕੋਈ ਖਾਸ ਕੋਸ਼ਿਸ਼ ਨਹੀਂ ਹੈ। ਜੇਕਰ ਅਸੀਂ ਗੁਰਸਿੱਖੀ ਕਮਾਉਂਦੇ ਵੀ ਹਾਂ ਤਾਂ ਇੱਕ ਵਾਧੂ ਕਰਮ ਸਮਝ ਕੇ ਕਮਾਉਂਦੇ ਹਾਂ। ਸਮਾਂ ਹੋਇਆ ਤਾਂ ਪਾਠ ਕਰ ਲਿਆ, ਨਹੀਂ ਤਾਂ ਨਾ ਸਹੀ। ਸਮਾਂ ਹੋਇਆ ਤਾਂ ਗੁਰਦੁਆਰੇ ਚਲੇ ਗਏ, ਨਹੀਂ ਤਾਂ ਨਾ ਸਹੀ। ਉੱਠ ਹੋਇਆ ਤਾਂ ਅੰਮ੍ਰਿਤ ਵੇਲੇ ਉੱਠ ਗਏ, ਨਹੀਂ ਤਾਂ ਨਾ ਸਹੀ। ਹੋਰ ਤਾਂ ਹੋਰ ਰੱਖ ਹੋਏ ਤਾਂ ਕੇਸ ਰੱਖ ਲਏ, ਨਹੀਂ ਤਾਂ ਨਾ ਸਹੀ। ਰਹਿ ਹੋਇਆ ਤਾਂ ਕਾਮ ਤੋਂ ਬਿਨਾਂ ਰਹਿ ਲਏ, ਨਹੀਂ ਤਾਂ ਨਾ ਸਹੀ, ਅਤੇ ਗਰਲਫ੍ਰੈਂਡ ਲੱਭ ਲਈ। ਗੱਲ ਕੀ ਗੁਰਮਤ ਅਤੇ ਸਿੱਖੀ ਸਾਡੇ ਵਾਸਤੇ ਜ਼ਰੂਰੀ ਕੰਮ ਨਹੀਂ ਹੈ, ਇੱਕ ਵਾਧੂ ਕੰਮ ਹੈ ਜੋ ਸੰਸਾਰੀ ਕੰਮਾਂ ਦੀ ਪੂਰਤੀ ਤੋਂ ਬਾਅਦ ਕਰ ਹੋਇਆ ਤਾਂ ਠੀਕ ਹੈ, ਨਹੀਂ ਤਾਂ ਨਾ ਸਹੀ। ਚਾਹੀਦਾ ਤਾਂ ਇਹ ਹੈ ਕਿ ਸਾਡੀ ਜ਼ਿੰਦਗੀ ਵਿੱਚ ਸਿੱਖੀ ਸਭ ਤੋਂ ਉੱਪਰ ਹੋਵੇ। ਪਹਿਲਾਂ ਸਿੱਖੀ ਕਮਾਉਣ ਨੂੰ ਤਰਜੀਹ ਦਿੱਤੀ ਜਾਵੇ। ਜੇਕਰ ਮਗਰੋਂ ਕੋਈ ਸੰਸਾਰੀ ਕੰਮ ਹੋ ਜਾਵੇ ਤਾਂ ਠੀਕ ਹੈ, ਨਹੀਂ ਤਾਂ ਨਾ ਸਹੀ। ਅੰਮ੍ਰਿਤ ਵੇਲੇ ਉੱਠਣ ਨੂੰ ਪਹਿਲ ਦੇਵੇ। ਇਸ ਦੇ ਇਵਜ਼ ਵਜੋਂ ਜੇ ਕੋਈ ਸੰਸਾਰੀ ਕੰਮ ਰਹਿ ਜਾਵੇ ਤਾਂ ਬੇਸ਼ੱਕ ਰਹਿ ਜਾਵੇ, ਪਰ ਅੰਮ੍ਰਿਤ ਵੇਲਾ ਨਾ ਖੁੰਝੇ। ਕੇਸ ਹਰ ਹਾਲਤ ਵਿੱਚ ਰੱਖੇ ਅਤੇ ਕੇਸ ਰੱਖ ਕੇ ਕੋਈ ਸੰਸਾਰੀ ਵਡਿਆਈ ਮਿਲ ਜਾਵੇ ਤਾਂ ਮਿਲ ਜਾਵੇ, ਅਤੇ ਜੇਕਰ ਕੇਸ ਕਟਾ ਕੇ ਕੋਈ ਸੰਸਾਰੀ ਪ੍ਰਾਪਤੀ ਹੁੰਦੀ ਹੋਵੇ ਤਾਂ ਅਜਿਹੀ ਪ੍ਰਾਪਤੀ 'ਤੇ ਲਾਹਣਤ ਭੇਜੇ ਅਤੇ ਕੇਸ ਕਾਇਮ ਰੱਖੇ। ਪਾਠ ਨਿਤਨੇਮ ਅਤੇ ਹੋਰ ਪਾਠ ਤਕੜਾ ਹੋ ਕੇ ਕਰੇ, ਅਤੇ ਜੇਕਰ ਇੱਦਾਂ ਕਰਨ ਨਾਲ ਕੋਈ ਸੰਸਾਰੀ ਕੰਮ ਖੜਦਾ ਹੋਵੇ ਤਾਂ ਖੜ ਜਾਵੇ। ਇੱਦਾਂ ਦਾ ਐਟੀਟਿਊਡ ਜਾਂ ਨਜ਼ਰੀਆ ਰੱਖੇ ਜ਼ਿੰਦਗੀ ਦਾ ਜਿਸ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਤੋਂ ਉੱਪਰ ਹੋਣ। ਇੱਕ ਗੱਲ ਸਮਝ ਲਓ ਪਿਆਰਿਓ, ਜੇਕਰ ਅਸੀਂ ਅਕਾਲ ਪੁਰਖ ਨੂੰ ਆਪਣੀ ਜ਼ਿੰਦਗੀ ਵਿੱਚ ਉੱਪਰ ਰੱਖਾਂਗੇ ਤਾਂ ਅਕਾਲ ਪੁਰਖ ਵੀ ਸਾਨੂੰ ਉੱਪਰ ਰੱਖੇਗਾ। ਹੁਣ ਤੁਸੀਂ ਆਪ ਵਿਚਾਰ ਲਵੋ ਕਿ ਜਿਸ ਦੇ ਵੱਲ ਅਕਾਲ ਪੁਰਖ ਇਸ ਦੁਨੀਆ ਦਾ ਸਿਰਜਣਹਾਰ, ਪਾਲਣਹਾਰ, ਸਰਬ ਕਲਾ ਸਮਰੱਥ ਹੋ ਜਾਵੇ, ਉਹ ਕਦੇ ਥੱਲੇ ਰਹਿ ਸਕਦਾ ਹੈ? ਕਦੇ ਪਿੱਛੇ ਰਹਿ ਸਕਦਾ ਹੈ? ਕਦੇ ਨਹੀਂ। ਅਕਾਲ ਪੁਰਖ ਨੂੰ ਮੁੱਖ ਰੱਖ ਕੇ ਅਸੀਂ ਨਾ ਸਿਰਫ ਆਤਮਿਕ ਬਾਜੀ ਮਾਰ ਲਵਾਂਗੇ, ਬਲਕਿ ਦੁਨਿਆਵੀ ਤੌਰ 'ਤੇ ਵੀ ਚੜ੍ਹਦੀ ਕਲਾ ਵਿੱਚ ਚਲੇ ਜਾਵਾਂਗੇ। ਅਸੀਂ ਆਸ ਕਰਦੇ ਹਾਂ ਕਿ ਸਾਡੇ ਸਿੱਖ ਵੀਰ ਅਤੇ ਭੈਣਾਂ ਗੁਰਸਿੱਖੀ ਨੂੰ ਸਭ ਤੋਂ ਉੱਪਰ ਰੱਖ ਕੇ ਫਿਰ ਸੰਸਾਰੀ ਕਾਜ ਕਰਨਗੇ, ਅਤੇ ਇਹ ਨਹੀਂ ਭੁੱਲਣਗੇ ਕਿ ਅਸੀਂ ਇੱਥੇ ਦੁਨੀਆ ਵਿੱਚ ਗੁਰਸਿੱਖੀ ਕਮਾਉਣ ਆਏ ਹਾਂ, ਨਾ ਕਿ ਮਾਇਆ ਦੇ ਕਾਰਜ ਪੂਰੇ ਕਰਨ। ਹਾਂ, ਦੁਨੀਆ ਦੇ ਨਿਰਵਾਹ ਕਰਨ ਲਈ ਸੰਸਾਰ ਦੇ ਕੰਮ ਵੀ ਕਰਨੇ ਪੈਂਦੇ ਹਨ, ਪਰ ਸੰਸਾਰ ਦੇ ਕੰਮਾਂ ਨੂੰ ਮੁੱਖ ਕੰਮ ਜੋ ਕਿ ਬੰਦਗੀ ਹੈ ਉਸ ਤੋਂ ਹੇਠਾਂ ਰੱਖੇ। ਇਸ ਵੀਡੀਓ ਦਾ ਇਹ ਅਰਥ ਨਾ ਸਮਝਿਆ ਜਾਵੇ ਕਿ ਗੁਰਸਿੱਖ ਸੰਨਿਆਸੀ ਬਣ ਕੇ ਸੰਸਾਰ ਨੂੰ ਤਜ ਕੇ ਜੰਗਲਾਂ ਵਿੱਚ ਚਲਿਆ ਜਾਵੇ, ਜਾਂ ਸੰਸਾਰ ਦੇ ਨਿਰਵਾਹ ਕਰਨ ਵਾਲੇ ਅਤੇ ਜ਼ਰੂਰੀ ਜ਼ਿੰਮੇਵਾਰੀਆਂ ਪੂਰੀਆਂ ਕਰਨ ਵਿੱਚ ਅਣਗਹਿਲੀ ਕਰੇ, ਬਲਕਿ ਸਾਡਾ ਮੈਸੇਜ ਇਹ ਹੈ ਕਿ ਗੁਰਸਿੱਖ ਆਪਣੇ ਜੀਵਨ ਦੇ ਮੁੱਖ ਮਨੋਰਥ ਨੂੰ ਭਾਵ
ਪ੍ਰਭੂ ਪ੍ਰਾਪਤੀ ਨੂੰ ਆਪਣੀ ਜ਼ਿੰਦਗੀ ਵਿੱਚ ਮੁੱਖ ਸਥਾਨ ਦੇਵੇ। ਸਾਡੀ ਇਹੋ ਲੋਚਨਾ ਹੈ ਕਿ ਸਿੱਖ ਆਪਣਾ ਮੁੱਖ ਕਰਤੱਵ ਸਮਝ ਕੇ ਸਹੀ ਮਾਇਨਿਆਂ ਵਿੱਚ ਗੁਰਸਿੱਖ ਬਣ ਕੇ ਆਪਣਾ ਜੀਵਨ ਸਫਲ ਕਰਨ, ਨਾ ਕਿ ਮਾਇਆਧਾਰੀ ਬਣ ਕੇ ਆਪਣਾ ਜੀਵਨ ਬਰਬਾਦ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।